ਕੀ ਹਾਲ ਆ ਭਾਜੀ ਦੁਆਬੇ ਵਾਲਿਓ ਦਿਖਾ ਦਾ ਡਰਮ ਖਮ ਪੂਰਾ ਕੀ ਹਾਲ ਆ ਭਾਜੀ ਆ ਜਾ ਭਾਜੀ ਮੈਂ ਜਾਂ ਮਾਹੌਲ ਹੀ ਬੜਾ ਚਾਰ ਰੱਖਿਆ ਚਾਹੇ ਦੇ ਉੱਤੇ ਕੀ ਹਾਲ ਆ ਠੀਕ ਰੋਟੀ ਆ ਛੋਟੇ ਵੀ ਵਧੀਆ A1 ਕੀ ਹਾਲ ਆ ਭਾਜੀ गुलाबी रंग देखे नहीं अज देखे खाया पिया कर वे टूटे खादा नहीं तू की हाल चाल ने की हाल बाप बैठो जी बैठो पिछे मैं सब्जियां देखियां लगियां केड़ियां सब्जियां लगियां पिछे आलू लाया आलू आलू की भाव है आलू का कोई भाव नहीं बनया अजे तक 15-18 ਮੰਡੀ ਵਾਲਿਆਂ ਦਾ ਰੇਟ ਹੈ ਤੇ ਤੁਹਾਡੇ ਵਾਲਾ ਕਿੰਨੇ ਕਿਲੋ ਹੈ 8-900 ਕੁਇੰਟਲ ਜੀ ਇਹ 8-900 ਇਹ ਜੀ ਕੀ ਜਾਦੂ कोई रेट नहीं है अच्छा 400 नू विक जांदा वध 1500 नू विक जांदा मैं अगे सड़कां ते सिटिया भी देखिया सटना भी पिया कई साल डिगया हैं कई साल डिगया ऐ साल ही सही रिया दूजी गल ए वी के कई बार लोन भी ज्यादा लग जांदी मतलब एक नू देख के एक नाल भी फर्क पैंदा जी पैंदा पैंदा जी जदों सानू ने 1 साल पैसे मिल जांदे आ मेरा भी मन करदा वी ओने वट लिया ते मैं भी वट लां हां जी बिल्कुल ठीक है ये गाड़ी ते फिर पैर जदा हुण जी मैनू जदों मैं आया ही आ ना इत्थे बुजुर्ग मिले ओ मैनू आंदे अंदोलन अपना सिरे चढ़ गया ना नेपरे चढ़ गया ते पंजाब दी राजनीति बदल के रख मैनू इस गल च एडी डूंघाई दिखती वेखो जिहड़ी नदी डूंघी नहीं ना हुंदी रौला पाउंदी पर जदों नदी डूंघी हो जांदी है ना जमा ही शांत चलती है और डूंघियां नदियां दे विचों जो निकलदा ना मोती माती जी उतो ही निकल इस गल च इन्नी डूंघाई है इसे करके मैं हर रोज अरदास करदा इसे करके मैं इस अंदोलन च योगदान पाउणा चाहुंदा इहदी जिहड़ी सक्सैस है वो आम आदमी की जित ते ये होना नहीं वाहिगुरु की मेहर इन्नी है दसा गुरुआं की मेहर इन्नी है अपनी कौम के उत्ते ये होना नहीं भी आपां एक इंच पिछे हो जाइए ए तुसी देख लो क्योंकि जदों सरकार ना लगता है किसान वो डट के उहदे अगे खड़दा है इहदा मतलब उहदी आपदी जिंदगी दा उहते लगी है उहदे परिवारां दी जिंदगी दा उहते लगी है साडी अगली जिहड़ी जनरेशन अगली पीढ़ी दी जिंदगी दा उहते लगी लगी कि नहीं लगी देखो जदों मैं इस अंदोलन वल देखदा ते कपड़ छाण करदा ਵੇਖਦਾ ਵੀ ਇਸ ਅੰਦੋਲਨ ਦੇ ਵਿੱਚ ਧੁਰੀ ਕੀ ਹੈ ਜਿਹਦੇ ਅੰਦਰ ਗਿਰ ਸਭ ਕੁਝ ਘੁੰਮਦਾ ਤੇ ਉਹਦੀ ਜਦੋਂ ਜਾਂਚ ਪੜਤਾਲ ਕਰਦਾ ਤੇ ਮੈਨੂੰ ਲੱਗਦਾ ਵੀ ਇਹਦੀ ਜਿਹੜੀ ਜਾਨ ਹੈ ਇਹਦੇ ਜਿਹੜੇ ਪ੍ਰਾਣ ਨੇ ਇਹਦੀ ਜਿਹੜੀ ਰੂਹ ਹੈ ਉਹ MSP ਅੱਜ ਗੱਲ ਮੈਂ MSP ਦੀ ਕਰ ਲਈ ਤੇ ਦੇਖੋ ਤੁਹਾਡੇ ਪਿੰਡ ਚੋਂ ਇਹਨੂੰ ਮੁੰਡੇ ਨੂੰ ਖਵਾ ਕੇ ਲਿਆ ਮੈਂ ਅਲਸੀ ਦੀਆਂ ਪਿੰਨੀਆਂ ਦੇਖੋ ਸਹੀ ਇਹਨੇ ਵੀ ਪੂਰੇ ਕੜੇ ਕੱਢ ਦੇਣੇ ਆ ਹੁਣ ਜਦੋਂ ਮੈਂ ਦੇਖਦਾ ਕਿ MSP ਸ਼ੁਰੂ ਕਿੱਥੋਂ ਹੁੰਦੀ ਜੇ ਆਪਾਂ ਦੇਖੀਏ ਹਰ ਚੀਜ਼ ਜੁੜੀ ਹੈ ਕਿਸਾਨ ਨੂੰ ਜਿਹੜੀ ਚੀਜ਼ ਦਾ ਖੂਨ ਦਾ ਖਤਰਾ ਹੈ ਉਹ MSP ਹੈ ਇਹਨੂੰ ਇਹ ਸ਼ੁਰੂ ਕਿੱਥੋਂ ਹੁੰਦੀ ਇਹਨੂੰ ਲਿਆਉਂਦਾ ਕੌਣ ਸਾਧ ਦਾ ਜੜ ਵੀ ਤੇ ਇਹੀ ਹੈ ਨਾ ਕਿਸਾਨ ਦੀ ਕੀ ਮਜਬੂਰੀ ਹੋ ਗਈ ਵੀ ਉਹ ਇਹਦੇ ਕਰਕੇ ਲੜਦਾ ਹੈ ਇਹਨੂੰ ਇੱਕ ਸਟੈਚੂਟਰੀ ਬਾਡੀ ਹੈ ਕਮਿਸ਼ਨ ਹੈ ਇੰਡੀਆ ਦਾ ਉਹਨੂੰ ਕਹਿੰਦੇ ਨੇ ਕਮਿਸ਼ਨ ਫਾਰ ਐਗਰੀਕਲਚਰਲ ਕਾਸਟ ਐਂਡ ਪ੍ਰਾਈਸ ਉਹ 23 ਫਸਲਾਂ ਦੇ ਉੱਤੇ
पब्लिक अनाउंसमेंट करता है, पब्लिक जाके वायदा करता है वो कमीशन। और यह कहता है भी 23 फसलों के उत्ते असी MSP कमा रेट फिक्स करके, कमिटमेंट है सरकार की। ठीक है, तो मिलती दो ते मिलती दो और उन्होंने दोवे से मिलती है जिन्हें सरकारी खरीद है। ठीक है ना, मैं हूँ जी आप होर डूंगे जाने के MSP का रौला की है, तो डूंघाई च जाके पता लगता भी MSP वाजिब है। तुम दसो वाजिब है? बिलकुल कागजा पही है, बिलकुल कोई आर्गूमेंट नहीं। हुण सरकार आउंदी है और सरकार का यह कहना है कि असी जिहड़ी लागत है किसान की उस लागत तो 50% वध ला के असी दिने, वो सरासर झूठ है, वो शलावा है, वो बकवास है। सच्ची गल तुसी देखो जे आपां ध्यान नाल देखिए ते कहिंदे जी स्वामीनाथन का जिहड़ा C2 फार्मूला है, तुसी थोड़ा समझ दिओ स्वामीनाथन का जिहड़ा C2 फार्मूला है, उहदी तां गल ही नहीं करदे, ਉਹਦੀ ਗੱਲ ਨਹੀਂ ਕਰਦੇ। ਇਹ ਕਹਿੰਦੇ ਆ ਵੀ ਆਹ ਜਿਹੜਾ ਚੋਪੁੱਤ ਮੈਂ ਠੀਕ ਹੈ ਨਾ ਕਿ ਨਹੀਂ ਠੀਕ ਹੈ। ਹੁਣ ਜੇ ਆਪਾਂ ਧਿਆਨ ਨਾਲ ਦੇਖੀਏ ਕਿ ਇਹ ਜਿਹੜੀ ਮੈਂ ਗੱਲ ਕੀਤੀ ਹੈ ਬਈ ਕਿਸਾਨ ਦੀ ਲਾਗਤ, ਇਹਨੂੰ ਕਹਿੰਦੇ ਇਨਪੁੱਟ ਕੋਸਟ, ਇਹਨੂੰ ਇਹ ਅੰਗਰੇਜ਼ੀ ਮਾਰਦੇ ਇਨਪੁੱਟ ਕੋਸਟ, ਆਪਾਂ ਲਾਗਤ ਕਹਿੰਦੇ, ਇਹ ਕਹਿੰਦੇ ਇਨਪੁੱਟ ਕੋਸਟ। ਇਨਪੁੱਟ ਕੋਸਟ ਦੇ ਉੱਤੇ 50%, ਇਨਪੁੱਟ ਕੋਸਟ ਦੇ ਵਿੱਚ 3 ਚੀਜ਼ਾਂ ਆਉਂਦੀਆਂ, ਕਿਉਂ ਬਈ? ਬਿਲਕੁਲ, ਲੈਂਡ, ਲੇਬਰ ਤੇ ਕੈਪੀਟਲ, ਜਿਹੜਾ ਆਪਣੀ ਜ਼ਮੀਨ ਲੇਬਰ ਤੇ ਆਪਾਂ ਜਿਹੜਾ ਹੁਣ ਜ਼ਮੀਨ ਹੈ ਕਿਸਾਨ, ਇਹ ਜ਼ਮੀਨ ਨੂੰ ਤਾਂ ਗਿਣਦੇ ਹੀ ਨਹੀਂ। ਹਾਂ, ਜ਼ਮੀਨ ਨੂੰ ਆਪਾਂ ਗਿਣਦੇ ਹਾਂ, ਠੇਕਾ ਤੁਸੀਂ ਦਿੰਦਾ ਹੈ ਸਾਰੇ। ਹਾਂ ਨਾ, ਠੇਕਾ ਗਿਣਦੇ, ਬਿਲਕੁਲ। ਆਹ ਦੇਖੋ ਨਾ ਗੱਲ ਕੀਤੀ ਨਾ ਲਾਲੀ ਵਾਲੀ ਗੱਲ ਪੂਰੀ। ਹੁਣ ਤੁਸੀਂ ਜ਼ਮੀਨ ਨੂੰ ਉਹ ਫਸਲ ਵਾਸਤੇ 6 ਮਹੀਨੇ ਛੱਡ ਰਹੇ ਹੋ, ਸਾਲ ਛੱਡ ਰਹੇ ਹੋ, ਸਾਲ ਭਰ ਸਾਲ ਛੱਡ ਰਹੇ ਹੋ। ਹਾਂਜੀ, ਉਹ ਜ਼ਮੀਨ ਦਾ ਤੁਸੀਂ ਠੇਕਾ ਦੇ ਕੇ ਵੀ ਇੰਟਰਸਟ ਕਮਾ ਸਕਦੇ ਹੋ, ਤੁਸੀਂ ਉੱਥੇ ਕਿਸੇ ਕੋਈ ਹੋਰ ਕੰਮ ਵੀ ਕਰ ਸਕਦੇ ਹੋ, ਤੁਸੀਂ ਉਹਨੂੰ ਵੇਚ ਕੇ ਬੈਂਕ 'ਚ ਇੰਟਰਸਟ ਵੀ ਕਮਾ ਸਕਦੇ ਸੀ, ਏਅਰਟੈਲ ਦਾ ਟਾਵਰ ਲਾ ਸਕਦੇ, ਏਅਰਟੈਲ ਟਾਵਰ ਲਾ ਸਕਦੇ, ਕੁਛ ਵੀ ਕਰ ਸਕਦੇ ਤੁਸੀਂ। ਉਹ ਜ਼ਮੀਨ ਨੂੰ ਖੇਤੀ 'ਚ ਪਾ ਰਹੇ ਹੋ, ਉਹਨੂੰ ਤਾਂ ਇਹ ਗਿਣਦੇ ਨਹੀਂ, ਉਹਦਾ ਇੰਟਰਸਟ ਲੌਸ ਤਾਂ ਗਿਣਦੇ ਨਹੀਂ। ਨਹੀਂ, ਇਹਨੂੰ ਵੀ ਇਹਦੇ 'ਚ ਵੀ ਓਪਰਚੁਨਿਟੀ ਦਾ ਲੌਸ ਹੈ, ਇਹਦਾ ਇੱਕ ਟਰਮ ਹੈ। ਹਾਂਜੀ, ਓਪਰਚੁਨਿਟੀ ਕਾਸਟ ਲੌਸ ਹੈ, ਓਪਰਚੁਨਿਟੀ ਕਾਸਟ ਲੌਸ। ਇਹਦਾ ਮਤਲਬ ਕਿ ਜੇ ਕਿਸਾਨ ਖੇਤੀ ਨਾ ਕਰਦਾ ਔਰ ਉਹ ਆਪਣੀ ਜ਼ਮੀਨ ਨੂੰ ਕਿਸੇ ਹੋਰ ਚੀਜ਼ 'ਚ ਵਰਤਦਾ ਤੇ ਉਹਨੂੰ ਆਮਦਨ ਆਉਂਦੀ ਕਿ ਨਹੀਂ ਆਉਂਦੀ ਉੱਥੇ। ਠੀਕ ਹੈ, ਇਸ ਚੀਜ਼ ਨੂੰ ਇਹ ਕੈਲਕੂਲੇਟ ਨਹੀਂ ਕਰਦੇ, ਜਮਾ ਹੀ ਨਹੀਂ ਕੈਲਕੂਲੇਟ ਕਰਦੇ। ਠੀਕ ਹੈ, ਦੂਜੀ ਕੀ ਜਾਂਦੀ ਹੈ? ਲੇਬਰ, ਲੇਬਰ ਤੇ ਸਾਰਾ ਪਰਿਵਾਰ ਲੱਗਿਆ ਹੁੰਦਾ, ਜਦੋਂ ਲਾਉਂਦਾ ਉਦੋਂ ਉਦੋਂ ਉਹ ਬਾਹਰੋਂ ਲੇਬਰ ਮੰਗਾਉਂਦਾ, ਜਦੋਂ ਵੱਢਦਾ ਉਹ ਉਦੋਂ ਲੇਬਰ ਮੰਗਾਉਂਦਾ। ਠੀਕ ਹੈ ਨੀ, ਉਹਦਾ ਆਪਦਾ ਪਰਿਵਾਰ, ਲੇਬਰ ਤੇ ਫਿਰ ਤੀਜੀ ਚੀਜ਼ ਆਉਂਦੀ ਹੈ ਕੈਪੀਟਲ। ਕਿਉਂ ਪੁੱਤ? ਮੇਰੇ ਕੋਲ ਸੀਡ ਫਰਟੀਲਾਈਜ਼ਰ ਸਪੈਸ਼ਲਿਟੀ ਦਾ ਗਿੰਦੇ ਨੇ, ਮਗਰ ਜਿਹੜੀ ਮੋਟਰ ਤੁਸੀਂ ਲਾਈ ਉਹ ਵੀ ਕਿਸਾਨੀ ਵਾਸਤੇ ਲਾਈ ਹੈ, ਜਿਹੜਾ ਟਰੈਕਟਰ ਦੇ ਟਰਾਲੀ ਰਹੀ ਹੈ, ਮੱਝਾਂ ਗਾਈਆਂ ਗਾਈਆਂ ਉਹ ਕਿਸਾਨੀ ਵਾਸਤੇ ਲਈ ਹੈ। ਉਹਦਾ ਪਰ ਸਾਲ ਜਿਹੜਾ ਡੈਪਰੀਸੀਏਸ਼ਨ ਹੋ ਰਿਹਾ, ਜਿਹੜਾ ਤੁਸੀਂ ਉਹ ਪੈਸਾ ਪਾ ਕੇ ਰੱਖਿਆ, ਉਹ ਵੀ ਉਹਨੂੰ ਵੀ ਨਹੀਂ ਦੇਖਦੇ। ਠੀਕ ਹੈ, ਉਹ ਸਾਰੀ ਗੇਮ ਦੇ ਪਿੱਛੇ ਜੇ ਉਹਨੂੰ ਕੈਲਕੂਲੇਟ ਕਰਨ ਦਾ ਇੱਕ ਬੜਾ ਆਸਾਨ ਤਰੀਕਾ ਦੇਖੀਏ ਤੇ ਉਹਦੇ ਪਿੱਛੇ ਇੱਕ ਚੀਜ਼ ਹੈ ਡੀਜ਼ਲ। ਡੀਜ਼ਲ ਇੱਕ ਇਹੋ ਜਿਹੀ ਚੀਜ਼ ਹੈ ਜਿਹੜਾ ਕਿਸਾਨ ਆਪ ਤਾਂ ਵਰਤਦਾ ਹੀ ਹੈ, ਟਰੈਕਟਰਾਂ 'ਚ ਪਾਉਂਦਾ ਹੈ, ਵੇਚਣ ਜਾਂਦਾ ਹੈ, ਕਮਾਈਨ 'ਚ ਪੈਂਦਾ ਹੈ, ਮਗਰ ਸਮਾਜ ਦੀ ਹਰੇਕ ਚੀਜ਼ ਜਿਹੜੀ ਆਪਾਂ ਲੈਂਦੇ ਹਾਂ, ਭਾਵੇਂ ਕੱਪੜੇ ਹੋਣ, ਜੁੱਤੇ ਹੋਣ, ਘਰ ਬਣਾਉਣਾ ਹੋਵੇ, ਹਰੇਕ ਦੇ ਪਿੱਛੇ ਡੀਜ਼ਲ ਹੈ। ਧਿਆਨ ਨਾਲ ਸੁਣਿਓ, ਜਿਹੜੀ ਇਹ ਇਨਪੁੱਟ ਕੋਸਟ ਹੈ ਨਾ, ਇਹਨੂੰ ਜੇ ਸਮਝਣਾ ਹੋਵੇ ਤੇ ਇਹਦਾ ਸਭ ਤੋਂ ਵੱਡਾ ਉਦਾਹਰਣ ਡੀਜ਼ਲ ਹੈ। ਡੀਜ਼ਲ ਦੀ ਕੀਮਤ ਵਧਦੀ ਹੈ ਤੇ ਹਰੇਕ ਚੀਜ਼ ਦੀ ਕੀਮਤ ਵਧਦੀ ਹੈ, ਟਰਾਂਸਪੋਰਟ ਵਧਦੀ ਹੈ, ਸਾਰਾ ਕੁਝ ਵਧਦਾ, ਇੱਕ ਇੱਕ ਚੀਜ਼ ਵਧਦੀ ਹੈ। ਨਹੀਂ ਸਮਝੋ, ਹੁਣ ਤੁਸੀਂ ਵੇਖੋ ਮਨਮੋਹਨ ਸਿੰਘ ਹੁੰਦੇ ਸੀ, ਧਰਮ ਭਲਾ ਕਰੇ ਉਹਦਾ, ਮਨਮੋਹਨ 2014 ਦੇ ਵਿੱਚ ਗਿਆ, ਉਦੋਂ ਡੀਜ਼ਲ ਦੇ ਉੱਤੇ ਜਿਹੜੀ ਐਕਸਾਈਜ਼ ਡਿਊਟੀ ਸੀ ਉਹ 3 ਰੁਪਈਏ ਪਰ ਲੀਟਰ ਸੀ। ਵੇਖੋ ਤੁਸੀਂ ਇਹ ਸਰਕਾਰ ਦਾ ਹਿਸਾਬ ਕਿਤਾਬ ਦੇਖੋ, ਇਹਨਾਂ ਦੀ ਬੇਈਮਾਨੀ ਦੇਖੋ, ਇਹਨਾਂ ਦਾ ਓਛਾਪਣ ਦੇਖੋ। ਉਦੋਂ 3 ਰੁਪਈਏ ਸੀਗਾ ਔਰ ਰੈਗੂਲੇਟਡ ਸੀ। ਰੈਗੂਲੇਟਡ ਦਾ ਮਤਲਬ ਇਹ ਕਿ ਕਿਸਾਨ ਦੀ ਖਾਤਰ ਇਹ ਡੀਜ਼ਲ ਦੀ ਕੀਮਤ ਵਧ ਨਹੀਂ ਦੇਣੀ, ਕਿਉਂਕਿ ਜੇ ਡੀਜ਼ਲ ਦੀ ਕੀਮਤ ਵਧਦੀ ਹੈ ਤਾਂ ਕਿਸਾਨ 'ਤੇ ਬੋਝ ਪੈਂਦਾ। ਦੇਖੋ ਸਰਦਾਰ ਮਨਮੋਹਨ ਸਿੰਘ ਕਿੰਨਾ ਸਿਆਣਾ ਸੀ, ਉਹਨੇ ਇਹਨੂੰ ਰੈਗੂਲੇਟ ਕਰਕੇ ਰੱਖਿਆ ਹੋਇਆ ਸੀਗਾ ਬਈ ਇਹਦੀ ਕੀਮਤ ਨਹੀਂ ਵਧਾਉਣੀ, ਪੈਟਰੋਲ ਦੀ ਵਧਾਈ ਜਾਓ। ਠੀਕ ਹੈ ਨਾ ਪੁੱਤ? ਠੀਕ ਹੈ, ਹੁਣ ਜਦੋਂ ਇਹ ਆਏ ਉਦੋਂ 3 ਰੁਪਈਏ ਪਰ ਲੀਟਰ ਐਕਸਾਈਜ਼ ਡਿਊਟੀ ਸੀ, ਜਦੋਂ ਇਹ ਆਏ ਇਹਨਾਂ ਨੇ ਆ ਕੇ ਉਦੋਂ ਹੀ ਨਾਲ ਦੀ ਨਾਲ ਡੀਜ਼ਲ ਨੂੰ ਡੀਰੈਗੂਲੇਟ ਕਰਤਾ। ਜਦੋਂ ਡੀਜ਼ਲ ਨੂੰ ਡੀਰੈਗੂਲੇਟ ਕੀਤਾ
ਇਹਦਾ ਮਤਲਬ ਮਾਰਕੀਟ ਦੀ ਪ੍ਰਾਈਸ ਦੇ ਉੱਤੇ ਲਿਆ ਕੇ ਖੜਾ ਕਰਤਾ ਡੀਜ਼ਲ ਐ ਗਿਆ ਜਿਵੇਂ ਛਾਲ ਮਾਰੀ ਦੀ ਹੁੰਦੀ ਹੈ ਨਾ ਐ ਗਿਆ ਡੀਜ਼ਲ ਉੱਤੇ ਔਰ 3 ਰੁਪਏ ਤੋਂ ਐਕਸਾਈਜ਼ ਡਿਊਟੀ 31 ਰੁਪਏ ਬਲਕਿ ਜਦੋਂ 31 ਰੁਪਏ 3 ਤੋਂ ਸਿੱਧਾ 31 ਰੁਪਏ ਐਕਸਾਈਜ਼ ਡਿਊਟੀ ਬਲਕਿ ਇੰਟਰਨੈਸ਼ਨਲ ਮਾਰਕੀਟ ਜੋ ਡੀਜ਼ਲ ਦਾ ਰੇਟ ਗਿਰਿਆ ਵੀ अंबानी जो पॉलिसिया सौदा कर दो वड्डियां कंपनियां तुसीं देखो पैसे किन्ने आउंदे आ इहनां दे जट नूं तां इह 50 रुपए नहीं दिंदे देखो ते तुसीं इह वेखो कि इहनां कोल पैसे किन्ने आउंदे आ जदों ही उह पॉलिसी बदली दुबई दी कंपनी है देखो इन्हां दे प्यो दा राज है 1,20,000 करोड़ रुपया रिलायंस नूं मिलदा है और पंप नाल दी नाल हुण देख लो अज होड़ लगी पई है ना रिलायंस दा पंप लैणा रिलायंस दा पंप लैणा रिलायंस सारे खड़े हो गए करते ਹੁਣ ਤੁਸੀਂ ਦੇਖੋ ਕਿ ਜਦੋਂ ਡੀਜ਼ਲ ਦੀਆਂ ਕੀਮਤਾਂ ਇੰਨੀਆਂ ਵਧੀਆਂ ਉਹ ਕੈਲਕੂਲੇਟ ਕਰਦੇ ਆ ਜਦੋਂ ਐਮਐਸਪੀ ਤੋਂ 10 ਵੀ ਤੱਕ ਬਿਲਕੁਲ 2020 ਦਾ ਹੀ ਸਾਲ ਦੇਖੋ ਜੇ ਤੇ ਕੁੱਲ ਐਕਸਾਈਜ਼ ਡਿਊਟੀ ਤੇ ਰਿਟੇਲ ਪ੍ਰਾਈਸ ਜਿਹੜੀ ਵਧੀ ਹੈ ਉਹ 40% ਵਧੀ ਹੈ 40% ਭਾਜੀ ਤੁਸੀਂ ਸੋਚੋ ਮਤਲਬ 41% ਵਧਾਤੀ ਇਹਨਾਂ ਨੇ ਇੰਟਰਨੈਸ਼ਨਲ ਪ੍ਰਾਈਸ ਗਿਰਦਾ ਗਿਆ ਇਹ ਵਧਾਉਂਦੇ ਰਹੇ ਤੇ ਉਹਦਾ ਆਮ ਇਨਸਾਨ ਨੂੰ ਤਾਂ ਕੋਈ ਫਾਇਦਾ ਨਹੀਂ ਦਿੱਤਾ ਪਰ ਨਾਲ ਆਪਾਂ ਜੇ ਐਮਐਸਪੀ ਦੇਖੀਏ ਮੈਂ ਦੇਖਦਾ ਦੱਸਦਾ ਇਹਨਾਂ ਨੂੰ ਗੱਲ ਉਹ ਦੇਖੋ ਇਹ ਗੱਲ ਕਿੱਡੀ ਵਧੀਆ ਕਰ ਗਿਆ ਮੁੰਡਾ जे तुसी टोटल देखो 41% इन्हां ने डीजल दे उत्ते एक्साइज ड्यूटी वधाती ते एमएसपी कितनी वधाई है कणक दे उत्ते 2% 2.6 ते झोने दे उत्ते 2.9 इहदा मतलब की होया कि थोनू 50 रुपये दे के इन्हां ने 1 रुपया दे के 40 ले ले ਇਹ ਸਮਝੋ ਇਸ ਗੱਲ ਨੂੰ ਮਤਲਬ ਇਹ ਗੱਲ ਨੂੰ ਸਮਝਿਆ ਮਿੱਤਰ ਪਿਆਰੇ ਕਿ 50 ਰੁਪਏ ਤੁਹਾਨੂੰ ਕਹਿੰਦਾ ਐਮਐਸਪੀ ਵਧ ਗਈ ਜੀ ਚਲੋ ਵਧ ਗਈ ਪਰ ਜਦੋਂ ਤੁਸੀਂ ਡੀਜ਼ਲ ਦੇ ਉੱਤੇ 30 ਰੁਪਏ ਵਧਾਤੇ ਐਕਸਾਈਜ਼ ਡਿਊਟੀ ਤੇ ਉਹਦੀ ਰਿਟੇਲ ਪ੍ਰਾਈਸ ਦੇ ਉੱਤੇ ਇਹਦਾ ਮਤਲਬ ਤੁਸੀਂ ਹਰੇਕ ਚੀਜ਼ ਦੀ ਕੀਮਤ ਵਧਾਤੀ ਤੁਸੀਂ ਪੈਸਟੀਸਾਈਡ ਦੀ ਕੀਮਤ ਵਧਾਤੀ ਤੁਸੀਂ ਹਰੇਕ ਚੀਜ਼ ਕਿਹੜੀ ਕਿਹੜੀ ਚੀਜ਼ ਦੀ ਕੀਮਤ ਵਧੀ ਹੈ ਦੱਸ ਜਰਾ ਇਹਨੂੰ ਮਿੱਤਰਾ ਅੱਜ ਚਾਨਣ ਪਾ ਕੇ ਹੀ ਜਾਣਾ ਆਪਾਂ ਅਲਸੀ ਖਾਧੀ ਹੈ ਨਾ ਸਵੇਰੇ ਠੀਕ ਹੈ ਬੇਸਿਕਲੀ ਡੀਜ਼ਲ ਕੋਈ ਵੀ ਜਿਹੜੀ ਪਾਵਰ ਮਿਲਦੀ ਹੈ ਜਿਵੇਂ ਬਿਜਲੀ ਹੋਵੇ ਡੀਜ਼ਲ ਹੋਵੇ ਇਹ ਚੀਜ਼ਾਂ ਨਾਲ ਸਮਾਜ ਦੇ ਹਰੇਕ ਚੀਜ਼ 'ਚ ਇਨਫਲੇਸ਼ਨ ਆਉਂਦੀ ਹੈ ਤੁਸੀਂ ਕੱਪੜੇ ਲੈ ਲਓ ਜੁੱਤੇ ਲੈ ਲਓ ਘਰ ਬਣਾਉਣਾ ਲੈ ਲਓ ਹਰ ਚੀਜ਼ ਇਨਫਲੇਸ਼ਨ ਟਰਾਂਸਪੋਰਟ ਕਾਸਟ ਵਧੇਗੀ ਤੁਸੀਂ ਪੈਸਟੀਸਾਈਡ ਦੇਖ ਲਓ ਫਰਟਾਈਜ਼ਰ ਦੇਖ ਲਓ ਹਰ ਚੀਜ਼ ਵਧੀ ਹੈ ਇਸ ਲਈ ਆਪਾਂ ਡੀਜ਼ਲ ਦੀ ਗੱਲ ਕਰਦੇ ਹਾਂ ਕਿਉਂਕਿ ਡੀਜ਼ਲ ਨੂੰ ਤਾਂ 41% ਵਧਾ ਦਿੰਦੇ ਨੇ ਪਰ ਐਮਐਸਪੀ ਵੀ ਵਧਾਉਂਦੇ ਨੇ 2.6% 2.9% ਉਹਦੇ ਨਾਲ ਨਾਲ ਇਸ ਤੋਂ ਜ਼ਿਆਦਾ ਹੋਰ ਗੌਰ ਕਰਨ ਵਾਲੀ ਇਹ ਚੀਜ਼ ਹੈ ਕਿ ਇਹ ਕਹਿੰਦੇ ਨੇ ਕਿ ਅਸੀਂ ਤੁਹਾਡੀ ਲਾਗਤ ਦੇ ਹਿਸਾਬ ਨਾਲ ਕੀਤਾ ਹੁਣ ਲਾਗਤ ਦੇ ਹਿਸਾਬ ਨਾਲ ਦੇਖਿਆ ਜਾਵੇ ਤੇ ਸੂਬੇ ਸਰਕਾਰਾਂ ਰਿਕਮੈਂਡੇਸ਼ਨ ਦਿੰਦੀਆਂ ਨੇ ਕਮਿਸ਼ਨ ਫਾਰ ਐਗਰੀਕਲਚਰ ਕਾਸਟ ਐਂਡ ਪ੍ਰਾਈਸਿਸ ਨੂੰ ਕਿ ਸਾਡੇ ਹਿਸਾਬ ਨਾਲ ਸਾਡੇ ਸੂਬੇ 'ਚ ਆਹ ਫਸਲ ਲਾਣ ਦੀ ਜੀ ਆਹ ਲਾਗਤ ਲੱਗਦੀ ਹੈ ਤੁਸੀਂ ਦੇਖੋ ਕਿੰਨੀ ਹੈ ਤੁਸੀਂ ਇਹ ਦੇਖੋ ਮਹਾਰਾਸ਼ਟਰ ਨੇ ਕਿਹਾ ਵੀ ਜੀ ਜੀਰੀ ਦੇ ਲਈ 3900 ਰੁਪਈਆ ਵਾਜਬ ਹੈ ਜੀ 3904000 ਰੁਪਈਆ ਇਹ ਦੰਦੇ ਕਿੰਨੀਆਂ ਉਹ ਤਾਂ ਉਹਦੇ ਤੇ ਵੀ ਮਾਉਣਾ ਅੱਛਾ ਝਾਰਖੰਡ ਨੇ ਕਿਹਾ 2700 ਰੁਪਈਆ ਉੜੀਸਾ ਨੇ ਕਿਹਾ 2900 ਰੁਪਈਆ ਤੇ ਕਰਨਾਟਕ ਨੇ ਕਿਹਾ 2200 ਰੁਪਈਆ ਤੇ ਇਹਨਾਂ ਨੇ ਦਿੱਤੀ ਕਿੰਨੀ 1868 ਕਿੰਨੀ ਦਿੱਤੀ ਇਹਨਾਂ ਨੇ 1868 ਦਿੱਤੀ ਹੈ ਇਹਦਾ ਮਤਲਬ ਸਟੇਟਾਂ ਨੂੰ ਤਾਂ ਸਮਝਦੇ ਹੀ ਨਹੀਂ ਇਹ ਕੁਝ ਸਟੇਟਾਂ ਨੂੰ ਤਾਂ ਗੁਲਾਮ ਬਣਾਉਂਦੇ ਦੇਖੋ ਚਾਹੇ ਜੰਜੀਰਾਂ ਚਾਹੇ ਸੋਨੇ ਦੀਆਂ ਹੋਣ ਚਾਹੇ ਚਾਂਦੀ ਦੀਆਂ ਹੋਣ ਚਾਹੇ ਕਾਨੂੰਨੀ ਹੋਣ ਬਣਾਉਂਦੀਆਂ ਨੇ ਗੁਲਾਮ ਨੇ ਨਾ ਇਹ ਆਜ਼ਾਦੀ ਦੀ ਦੂਜੀ ਲੜਾਈ ਲੜਦੇ ਆਪਾਂ ਗੱਲ ਸਮਝੋ ਕਿ ਦਿੱਤੀ ਹੈ ਇਦਾਂ ਹੀ ਮੱਕੀ ਹੁਣ ਮੱਕੀ ਤੇ ਤਾਂ ਤੁਸੀਂ ਹੈਰਾਨ ਹੀ ਰਹਿ ਜਾਓਗੇ ਮੱਕੀ ਤੇ ਲੱਗਦੀ ਇੱਥੇ ਇੱਥੇ ਮਾੜੀ ਬੂਟੀ ਲੱਗਦੀ ਲੱਗਦੀ ਆ ਉਹ ਵੇਖੋ ਮੱਕੀ ਦਾ ਝਾਰਖੰਡ ਕਹਿੰਦਾ 3500 ਰਿਕਮੈਂਡ ਕਰਦਾ ਇਹਦੇ ਕਮਿਸ਼ਨ ਨੂੰ ਜਿਹੜਾ ਐਮਐਸਪੀ ਲਾਉਂਦਾ ਹੈ ਇਹਨੂੰ ਰਿਕਮੈਂਡ ਕਰਦਾ ਵੀ ਸਾਨੂੰ 3500 ਚਾਹੀਦੀ ਹੈ ਇਨਪੁੱਟ ਕਾਸਟ ਦੇ ਹਿਸਾਬ ਨਾਲ ਜਿਹੜੀ ਤੁਸੀਂ ਇਨਪੁੱਟ ਕਾਸਟ ਉਹ ਚ ਡੀਜ਼ਲ ਦੀ ਕੋਈ ਉਹ ਨਹੀਂ ਇਨਪੁੱਟ ਕਾਸਟ ਦੇ ਹਿਸਾਬ ਨਾਲ 3500 ਰਾਜਸਥਾਨ ਕਹਿੰਦਾ 3200 ਦਿੱਤੀ ਕਿੰਨੀ ਹੈ 1800 ਤੇ ਵਿਕਦੀ ਕਿੰਨੇ ਨੂੰ ਹੈ 900 ਨੂੰ ਸਾਡੇ ਉਧਰ ਤੇ ਮਾਝੇ 900 ਵੀ ਵਿਕਦੀ 600
पिछले महीने सरकार ने 3200 रुपए पर क्विंटल देखो तुम मतलब थोड़ी मक्की खरीदते है 700, 800, 900 बारो जो मंगा 3200 मक्की मंगाई है वेखो भाजी पहली गल ता जिहड़ा ए एमएसपी है क्योंकि हर सूबे दी किसान दी लागत लग गया किते इरीगेशन सिस्टम है किते नहीं है किते लागत किस भाव नाल आ रहा है किते मझ ना कर रहा है ट्रैक्टर ना कर रहा है तो पहली गल ता सूबे ए देखण की साडी लागत किन्नी बनदी है ओ जिहड़ा रिकमेंड कर दिंदे हर सूबे दा अलग रेट होना चाहिए ए डिसेंट्रलाइज होना चाहिए क्यों क्योंकि इत्थे जमीन उपजाऊ है राजस्थान च किते नहीं है किते मोगे हैगे ने इरीगेशन हैगी है किते नहीं है इस करके हरेक स्टेट की अड जरूरत है हरेक स्टेट की एक अड ब्योतबंदी है उन्होंने जोन के हिसाब से एमएसपी दो तुसी सारे पासे यही रौला है इस करके किसान जूझ रहा उत्थे उन्हें पता है भी मेरी जिंदगी दा उत्ते लगी है हजे एमएसपी आप कह रहे हैं कि डिसेंट्रलाइज करके देन पर आप जी दूसरी सच्चाई देखिए कि कागजी है सिर्फ अक्टूबर ते नवंबर के महीने जिहड़ी 23 फसलों इन्होंने एमएसपी दी है तुम सोचो भी दो फसलों के उत्ते जिहड़ी एमएसपी एपीएमसी दी मंडियां दे विच किन्ना क घाटा पिया होगा किसानां नूं एपीएमसी दी मंडियां दे विच जिथे मंडियां हैगियां ने उत्थे जीरी ते होर जिहड़ियां 23 फसलां इह कहिंदे एमएसपी है किन्ना क घाटा दो महीनियां च पिया होगा तुसीं दसो कोई है कोई 1900 करोड़ रुपये एमएसपी अनाउंस की हुई फसलों से एपीएमसी मंडियां दे विच जिहड़ियां देश भर दी मंडियां ने 1900 करोड़ रुपया किसान नूं नुकसान होया अक्टूबर ते नवंबर विच जिहड़ा नीचे विकिआ उस तो अगे आप दूसरी गल देखिए कागजी होने कहते ने कि आ जी किसान आप बिजली दिने ग्राउंड वाटर सबसिडी दिने भी यह बंद कर दो जी इलेक्ट्रिसिटी अमेंडमेंट बिल लेके क्यों क्योंकि सरकार बोझ ढोंदियां थोड़ा क्योंकि सरकार वोटा पाने इस करके सरकार थोनू सबसिडी देंदे थोड़ा बोझ चकते क्योंकि सरकार यह जानती है कि एमएसपी का वाजिब नहीं है माइनस मैनू एक कहानी याद आ गई सुन तू हाथ पोंगे एक चौधरी सी घोड़िया की रेस च भग गया घोड़ा आवे फाडी अच्छा लोग पुछन चौधरी साहब थोड़ा घोड़ा केड़ा है वो देखे भी मेरा घोड़ा तो पिछे टीच टीच करना आता है वह दसे ना वो फिर पुछन महाराज चौधरी साहब थोड़ा घोड़ा केड़ा है वो पासे जी हो जाए जो अखीरला लैप आ गया ना वो कह चौधरी साहब दस दे नहीं महाराज थोड़ा घोड़ा केड़ा है कहना मेरा घोड़ा वो जिन्हें सारे अगे लाए हार नहीं मनी जीटीयू गिरे तो भी टंग उत्ते गिरे तो भी टंग उत्ते इन्हों का हिसाब किताब ये है क्यों पुत्र अलसी मैं भी खाधी है थोड़ी बड़ी चच के खाधी थोड़ी डब्बे चढ़ के खाधी अच्छा स्वामीनाथन तो यह भी कहता है कि जिहड़ी जिहड़ा किसान है इन्हू कर्मचारी वांग वेखो क्यों इन्हू सरकारी कर्मचारी वांग देखो ये कोई ऑक्यूपेशन कर रहा है कोई व्यापार थोड़ी कर रहा है इहदी ऑक्यूपेशन है ये इस तो अलावा कुछ कर नहीं जानता इहदा जिंदगी जीण का तरीका है ये इट इज ऑक्यूपेशन सरकारी कर्मचारी वांग इन्हू देखो क्यों क्योंकि सरकारी कर्मचारी नू टीएडीए मिलता है किसान नू दिंदे हो लागत नहीं कटन दें मैं थोड़ा एक उदाहरण दिना देखो 1980 एक सरकारी कर्मचारी जी तनखा लेता अज ओदी तनखा 250 गुना वध गई 250 गुना वध गई तनखा ते जट दी एमएसपी 19 गुना तुर फिटे मूंह है ना सरकारां दे ਕਿਹੜੀ ਗੱਲ ਕਰਦੀਆਂ ਨੇ ਮੈਂ ਓਪਨਲੀ ਚੈਲੇਂਜ ਕਰਦਾ ਇਹਨਾਂ ਨੂੰ ਵੀ ਆਓ ਕਿੱਥੇ ਬੈਠਦੇ ਬਿਨਾਂ ਟੇਬਲ ਲਾ ਬੈਠ ਜੇ ਮੈਂ ਹਰ ਗਿਆ ਰਾਜਨੀਤੀ ਛੱਡੂ ਤੁਸੀਂ ਕੋਈ ਲੈ ਲਓ ਮੇਰੀ ਗੱਲ ਨੂੰ ਸੁਣੋ ਇਹ ਸੈਕਟਰਾਂ ਦੀ ਗੱਲ ਕਰ ਰਹੇ ਤੁਸੀਂ ਅੱਛਾ ਤੁਸੀਂ ਕਿਸੇ ਦੁਕਾਨ ਤੇ ਵਗ ਜਾਓ ਟੁੱਥਪੇਸਟ ਖਰੀਦ ਲਓ ਹਾਂਜੀ ਟੁੱਥਪੇਸਟ ਖਰੀਦ ਲਓ ਕੰਪਿਊਟਰ ਖਰੀਦ ਲਓ ਕੱਪੜਾ ਖਰੀਦ ਲਓ ਇਹ ਕੌਣ ਤੈਅ ਕਰਦਾ ਵੀ ਕਿੰਨੇ ਦੀ ਵੇਚੂ ਜੀ ਵੇਚਣਾ ਤੈਅ ਕਰਦਾ ਨਾ ਵੇਚਣਾ ਤੈਅ ਕਰਦਾ ਕਿਉਂ ਜੀ ਵੇਚਣਾ ਤੈਅ ਕੰਪਨੀ ਤੈਅ ਕਰਦੀ ਹੈ ਵੀ ਕੰਪਿਊਟਰ ਇੰਨੇ ਦਾ ਵਿਕੂਗਾ ਜੀ ਇਹ ਤੇ ਜੇ ਉਹ ਕੋਈ ਮਾੜੀ ਮੋਟੀ ਮਸ਼ੀਨ ਲੈਂਦਾ ਲਵੇ ਜਿਹੜਾ ਤਿਆਰ ਕਰਦਾ ਉਹ ਤੇ ਜਦੋਂ ਜੱਟ ਜਾਂਦਾ ਹੈ ਮਈ ਜੂਨ ਚ ਮੈਂ ਦੱਸਦਾ ਤੁਹਾਨੂੰ ਮਈ ਜੂਨ ਚ ਜਦੋਂ ਟਮਾਟਰ ਦੇਣ ਜਾਂਦਾ ਉਹਦਾ ਟਮਾਟਰ 3 ਰੁਪਏ ਨੂੰ ਖਰੀਦ ਕੇ ਜੇ ਉਹਨੇ ਆਪਦਾ ਹੀ ਟਮਾਟਰ ਦੁਬਾਰਾ 2 ਮਹੀਨੇ ਬਾਅਦ ਖਰੀਦਣਾ ਤੁਹਾਨੂੰ 60 ਦਾ ਮਿਲਦਾ ਬੋਲੋ ਸਹੀ ਕਹਿਣਾ ਕਿ ਨਹੀਂ ਕਹਿਣਾ ਕਹਿਣਾ ਕਿ ਨਹੀਂ ਇਹ ਕਿਉਂ ਕਿਉਂਕਿ ਇੱਕ ਤੇ ਉਹਦੇ ਕੋਲ ਪੈਰੀਸ਼ੇਬਲ ਕਮੋਡਿਟੀ ਹੈ ਪੈਰੀਸ਼ੇਬਲ ਕਮੋਡਿਟੀ ਦਾ ਮਤਲਬ ਹੈ ਜਿਹੜੀ 2 ਦਿਨ ਤੋਂ ਬਾਅਦ ਰੱਖ ਹੀ ਨਹੀਂ ਸਕਦੇ ਤੁਸੀਂ ਉਹਦੇ ਕੋਲ ਸਟੋਰੇਜ ਹੈ ਨਹੀਂ
स्टोरेज कैपेसिटी नहीं, ओदे कोल पेरिशेबल कमोडिटी है, इस करके ओदी मेहनत नू चार महीने दी नू ए कोल्ड स्टोर जां पा के 70-70 रुपए नू बेचदे। क्यों पुत सही है, सही है, इत्थे तां लीडरशिप दी गल आंदी है। क्यों ए लीडर की है भाई, लीडर ओ है जिहड़ा कमजोरी नू ताकत च तब्दील कर सके। ते कमजोरी नू ताकत च किवें तब्दील करोगे, ओए तब्दील ए ऐ करोगे वी जट नू को भाई तैनू असीं स्टोरेज दिंदे आ इत्थे रख आबे आलू तेरे ही ने बेची, ते ओ बेच वाला 57 रुपए क्यों कमावे भाई, ते ओ आपदा टमाटर 3 रुपए दा बेच के 60 दा क्यों खरीदे। ये समझिया, जिदन ये समझ गया किसान, और जिदन किसी लीडर ने किसान नू एक कोल्ड स्टोरेज देते कोआपरेटिव देते ओदी एकता, अज क्यों खड़े हो तुसी, अज एकता है, अज सारियां यूनियन कठियां ने, अज ए पंजे उंगलां कठी होके मुठ्ठी बन के चाहे बतीसी कढ़ दिओ कहदी हैं, ते जे इही खिंड जाण ते खंडा के ऐदां ही राज कर। हुण सरकार तां कहिंदी है कि थोड़ी जिहड़ी गल्लां ने असीं इक कौमी नाथन दा सीटू फॉर्मा लागू नहीं कर सकदे जी, लागू नहीं करते बी जी, जे असी लागू करता तो अन्न इना महंगा होजूगा गरीब आदमी रोटी नहीं खा सकूगा, जो सा पीडीएस चलता जिथो इथो सस्ते अनाज लैके दिने गरीब आदमी रोटी नहीं खा सकू। दूजे पासे यही सरकार असेंशियल कमोडिटी दे विच सोध करके ਇਹਨਾਂ ਵੱਡੇ ਵੱਡੇ ਪੂੰਜੀਪਤੀਆਂ ਨੂੰ ਕਹਿੰਦੀ ਹੈ 50 ਗੁਣਾ ਵੇਚੋ 100 ਗੁਣਾ ਵੇਚੋ। ਦੇਖੋ 50 ਗੁਣਾ ਵੇਚੋ 100 ਗੁਣਾ ਵੇਚੋ, ਇਹ ਸੇਬ ਚੁੱਕਦੇ ਆ ਉੱਥੋਂ ਸਾਰ ਰੱਖ ਕੇ ਅੱਗੇ ਸੇਬ 100 ਗੁਣਾ ਵੇਚਦੇ ਆ, ਉਦੋਂ ਮਹਿੰਗਾਈ ਨਹੀਂ ਆਉਂਦੀ ਹੈ। ਆਪਦੀ ਵਾਰੀ ਆਉਂਗਾ, ਬਸ ਇਹ ਦੋ ਬੰਦਿਆਂ ਦੇ ਪੱਲੇ ਸਰਕਾਰਾਂ ਬਣ ਰਹੇ ਆ, ਕਿਉਂ ਬਈ ਗੱਲ ਠੀਕ ਹੈ ਬਿਲਕੁਲ। ਜਿਹੜੀ ਆ ਆਪਣਾ ਫੂਡ ਸਿਕਿਉਰਿਟੀ ਜਾਂ MSP ਦੀ PDS ਦੀ ਗੱਲ ਕਰਦੇ ਆ, ਇਹ ਅਸਲ ਵਿੱਚ ਗਰੀਬ ਆਦਮੀ ਦੀ ਰੀੜ ਦੀ ਹੱਡੀ ਹੈ, ਕਿਉਂਕਿ ਕਿਸਾਨ ਤੋਂ ਉਹ ਸਰਕਾਰੀ ਖਰੀਦ ਕਰਦੇ ਨੇ, ਇੱਕ ਸਪਲਾਈ ਚੇਨ ਬਣਾਉਂਦੇ ਨੇ, 80 ਕਰੋੜ ਲੋਕਾਂ ਨੂੰ ਤਾਂ PDS ਰਾਹੀਂ ਅੰਨ ਜਾਂਦਾ, ਫਿਰ ਉਹ ਸਸਤਾ ਅੰਨ ਸਾਰੇ ਸਮਾਜ ਨੂੰ ਦਿੰਦੇ ਨੇ ਅੱਗੇ। ਇਹ ਇਹਨਾਂ ਨੂੰ ਜੇ FCA ਅੰਦਰ ਲੱਗਦਾ ਹੈ ਕਿ ਉਹ ਇਨਐਫੀਸ਼ੈਂਟ ਹੈ ਜੀ, ਉੱਥੇ ਚੋਰੀ ਹੁੰਦੀ ਹੈ, ਉੱਥੇ 40% ਅੰਨ ਖਰਾਬ ਹੁੰਦਾ ਹੈ, ਜੇ ਕਹਿੰਦੇ ਨੇ FCA 'ਚ ਕਰਪਸ਼ਨ ਵੀ ਹੈ, ਤੇ FCA ਨੂੰ ਰਿਫਾਰਮ ਕਰਨ, ਬਲਕਿ ਉਹਨੂੰ ਐਕਸਪੈਂਡ ਕਰਨ ਕਿ ਉਹ ਹੋਰ ਫਸਲਾਂ ਚੱਕਣ, ਦਾਲਾਂ ਚੱਕਣ, ਆਇਲ ਸੀਡ ਚੱਕਣ, ਸਬਜ਼ੀਆਂ ਚੱਕਣ, ਫਰੂਟ ਚੱਕਣ, ਉਹ ਵੀ MSP ਤੇ ਚੱਕਣ। ਇਹ ਤਾਂ ਰੀੜ ਦੀ ਹੱਡੀ ਤੋੜਦੇ ਤੁਹਾਡੀ, ਇਹ ਤਾਂ ਉਲਟਾ ਉਹਦੀ ਰੀੜ ਦੀ ਹੱਡੀ ਤੋੜਨ ਲੱਗੇ। ਪਹਿਲਾਂ ਡੀਮੋਨੇਟਾਈਜ਼ੇਸ਼ਨ ਲਿਆ ਕੇ ਇਹਨਾਂ ਨੇ ਗਰੀਬਾਂ ਦਾ ਮਾਰਿਆ। ਇਨਫੋਰਮਲ ਇਕਨੋਮੀ, ਇਨਫੋਰਮਲ ਇਕਨੋਮੀ ਕੀ ਹੈ, ਕੋਈ 200 ਕਮਾਉਂਦਾ, ਕੋਈ 40 400 ਕਮਾਉਂਦਾ, ਉਹ ਕਦੇ ਬਲੈਕਮੇਲ ਕਰਦਾ, ਕੋਈ ਕਦੇ ਬਲੈਕਮਨੀ ਰੱਖਦਾ, ਉਹ ਤੁਸੀਂ ਦੱਸੋ। ਇੱਕ ਕਿਸਾਨ ਜਦੋਂ ਲੇਬਰ ਰੱਖਦਾ ਉਹਨੂੰ ਕਿਸੇ ਨੂੰ 300 ਦਿੰਦੇ ਆ, ਕਿਸੇ ਨੂੰ 400 ਦਿੰਦੇ ਆ, ਉਹ ਬਲੈਕਮਨੀ ਵਾਲਾ, ਉਹ ਮਾਰਤੇ GST ਆਈ, ਵਪਾਰੀ ਮਾਰਤੇ, ਹੁਣ ਇਹ ਕਾਲੇ ਕਾਨੂੰਨ ਨਾਲ ਕਿਸਾਨ ਮਾਰ ਦੇਣਗੇ। ਮੈਂ ਤੁਹਾਨੂੰ ਗਰੰਟੀ ਦੇ ਦਿੰਦਾ ਕਿਸਾਨ ਮਾਰ ਦੇਣਗੇ, ਸਿੱਧੀ ਰੋਜ਼ਗਾਰ ਹੈ। 50% ਆਬਾਦੀ ਦਾ ਸਿੱਧੇ ਘਰੇ ਪੈਸੇ ਆਉਂਦੇ ਨੇ, ਉਹਨਾਂ ਦੇ ਬੱਚੇ ਸਕੂਲ ਪੜ੍ਹ ਜਾਂਦੇ ਨੇ, ਉਹਨਾਂ ਦਾ ਮੈਡੀਕਲ ਦਾ ਖਰਚਾ, ਉਹਨਾਂ ਦਾ ਹਰ ਚੀਜ਼, ਜ਼ਿੰਦਗੀ ਕਿਸਾਨੀ ਤੋਂ ਚੱਲਦੀ ਹੈ। 50% ਆਬਾਦੀ ਤਾਂ ਸਿੱਧੇ ਤੌਰ ਤੇ ਤੋਂ ਚੱਲਦੀ ਹੈ। ਹੁਣ ਤੁਸੀਂ ਉਹਨਾਂ ਨੂੰ ਜਦੋਂ ਉਹਨਾਂ ਦੀ ਲਾਗਤ ਹੀ ਵਾਪਸ ਨਹੀਂ ਮੋੜੋਗੇ, ਕਰਜ਼ਾਈ ਤਾਂ ਉਹਨੇ ਹੋਣਾ ਹੀ ਹੈ। ਅੱਛਾ ਫੇਰ ਇਹ ਕਹਿੰਦੇ ਨੇ ਜੀ ਅਸੀਂ 6,000 ਰੁਪਿਆ ਸਾਲ ਦੇ ਦਾਂਗੇ, 500 ਰੁਪਿਆ ਮਹੀਨਾ। ਅੱਛਾ ਮੈਨੂੰ 6,000 ਰੁਪਿਆ ਸਾਲ, ਉਹਨੂੰ ਕਹੋ ਭਾਈ ਕਿਸਾਨ ਤੋਂ ਲੈ ਲਓ 500 ਰੁਪਿਆ ਮਹੀਨਾ, ਉਹ ਦੇ ਦੂ ਤੁਹਾਨੂੰ, ਤੁਸੀਂ ਆਪਦੀ ਕੁੜੀ ਦਾ ਵਿਆਹ ਕਰ ਲਿਓ। ਦੇਖੋ ਤੁਸੀਂ ਮੇਰੀ ਗੱਲ ਨੂੰ ਸਮਝੋ, ਕਿੱਡੀ ਯਾਰ ਕਿੱਡੀ ਜਲੀਲ, ਮਤਲਬ ਕਿੱਡਾ ਜਲੀਲ ਕਰਦੇ ਆ। 6,000 ਤੇ ਬੜਾ ਵਧੀਆ ਲੱਗਦਾ, ਔਰ ਤੁਸੀਂ ਦੇਖ ਲਿਓ ਪ੍ਰਧਾਨ ਮੰਤਰੀ ਹੁਣ ਅਨਾਊਂਸ ਕਰੂ ਇਹ ਵੀ ਜੀ ਅਸੀਂ ਤਾਂ ਸਿੱਧਾ 6,000 ਰੁਪਿਆ, ਦੇਖਣ ਨੂੰ 6,000 ਰੁਪਿਆ ਬੜਾ ਲੱਗਦਾ, ਉਹਨੂੰ ਇਹ ਪੁੱਛੋ ਵੀ ਮਹੀਨੇ ਦਾ 500 ਰੁਪਿਆ ਬਣਦਾ, ਤੇ ਦਿਹਾੜੀ ਵਾਲਾ ਜਦੋਂ ਪੰਜਾਬ ਦੇ ਵਿੱਚ ਖੜਦਾ ਨਾ, ਸ਼ਾਮ ਨੂੰ 400-500 ਜੇਬ ਚ ਪਾ ਕੇ ਜਾਂਦਾ, ਅੱਧ ਦੀ ਦੁਕਾਨ ਦੇ ਉੱਤੇ ਅੱਧਾ ਦਿਨ ਕੰਮ ਕਰਕੇ 300 ਰੁਪਿਆ ਜੇਬ ਚ ਪਾ ਕੇ ਤੁਸੀਂ ਕਿਸਾਨ ਨੂੰ ਇੱਕ ਮਹੀਨੇ ਦਾ 500 ਰੁਪਿਆ ਦੇ ਰਹੇ ਹੋ। ਇਸ ਤੋਂ ਵੱਡਾ ਅਪਰਾਧ ਤੁਸੀਂ ਕੀ ਕਰੋਗੇ, ਇਸ ਤੋਂ ਵੱਡਾ ਅਪਮਾਨ ਤੁਸੀਂ ਪੰਜਾਬ ਦਾ ਕੀ ਕਰੋਗੇ ਓਏ ਹੈਂ। ਤੁਸੀਂ ਇਹ ਗੱਲ ਦੇਖੋ, ਸਰਦਾਰ ਮੋਹਨ ਸਿੰਘ 70,000 ਕਰੋੜ ਰੁਪਿਆ ਮਾਫ ਕੀਤਾ ਸੀ, ਇਹਨਾਂ ਨੂੰ ਪੁੱਛੋ 1 ਰੁਪਇਆ ਮਾਫ ਕੀਤਾ, 0 1 ਰੁਪਇਆ ਕਿਹਦਾ ਮਾਫ ਕਰਦੇ ਪਤਾ, ਇਹ ਸਾਰੇ 6,00,000 ਕਰੋੜ ਰੁਪਿਆ ਭਾਜੀ, 6,00,000 ਕਰੋੜ ਰੁਪਿਆ ਪਿਛਲੇ 4 ਸਾਲਾਂ ਦੇ ਵਿੱਚ ਇਹਨਾਂ ਨੇ 6,00,000 ਕਰੋੜ ਰੁਪਿਆ ਅਮੀਰਾਂ ਦਾ ਮਾਫ਼ ਕੀਤਾ। 6,00,000 ਕਰੋੜ ਰੁਪਿਆ ਕਿਸਾਨ ਦੀ, ਕਿਸਾਨ ਨੂੰ 5 ਦਿੱਤੀ ਹੋਵੇ, ਮੈਨੂੰ ਨੀਵੇਂ ਥਾਂ ਪਾਇਓ।
आबादी जिथे रोजगार कमांदी है जिन्ना घर चलांदी है ओनू तुसी जीरो माफ कर दो। अच्छा 50% आबादी कल्ली आप नहीं खांदी। तुसी देखो जो 50% दो लोकां दे हाथ च पैसे देने की जगह जो 50% आबादी नूं उन्हां दे हक दे पैसे दोगे इकॉनमी खड़ी हो जाती है। थोड़े पिंडां च छोटे शहरां च छोटे व्यापार चलणगे छोटियां दुकानां चलणगियां कोई कपड़े खरीदू कोई जूते खरीदू किने बाहरों समान मंगाना है खरीदने की कैपेसिटी वधी जदों पैसे आउंदे है अगला कोई कोई इत्थे शेवरलेट गड्डी थोड़ा खरीदनी किसे ने अगला जाके जूते खरीदू शॉल खरीदू कोई शॉल खरीदू। तुहानूं मैं इक गल होर दस्सदा जदों मंदी आई ना अमेरिका च उह प्रेजिडेंट रूजवेल्ट सी उहने सिर्फ सड़कां बना के इकॉनमी खड़ी करती सी क्यों क्योंकि ओहदे नाल जिहड़े उच्चे सैक्टर ने इकॉनमी दे ओह वधदे ने लोकां कोल खरीदण दी कैपेसिटी बणदी है चार पैसे आउणगे तां ही ते खरीदणगे आ मौलां खड़ियां पईआं ने सब कुछ खड़ा पिया हर चीज खड़ी पई है ये मतलब पाटे खां हमने ये कर दिया हमने वो कर दिया। अच्छा इन्हां दे खिलाफ बोलो फिर कहणगे एंटी नैशनल है ਪੰਜਾਹ ਪਰਸੈਂਟ ਲੋਕਾਂ ਦੀ ਤਾਂ ਸਿੱਧੀ ਆਮਦਨ ਤੇ ਉਹ 50% ਲੋਕ ਜਦੋਂ ਬਾਜ਼ਾਰ ਜਾ ਕੇ ਆਪਣਾ ਪੈਸਾ ਖਰਚਣਗੇ ਜਦੋਂ 50-60 ਕਰੋੜ ਰੁਪਏ ਪੈਸਾ ਖਰਚਣਗੇ ਸਾਰੇ ਛੋਟੇ ਵਪਾਰ ਖੜੇ ਹੋਣਗੇ ਬਿਜ਼ਨਸ ਖੜੇ ਹੋਣਗੇ ਦੁਕਾਨਾਂ ਚੱਲਣਗੀਆਂ ਛੋਟੇ ਸ਼ਹਿਰ ਚੱਲਣਗੇ ਅਸਲ ਵਿੱਚ ਜਿਹੜਾ ਰੂਰਲ ਇੰਡੀਆ ਜਿਹੜਾ ਪੇਂਡੂ ਇੰਡੀਆ ਹੈ ਇਹ ਉਸਨੂੰ ਬਿਲਕੁਲ ਇਗਨੋਰ ਕਰਕੇ ਮੀਡੀਆ ਦੇ ਥਾਈਂ ਸ਼ਹਿਰਾਂ 'ਚ ਗੱਲਾਂ ਬਣਾ ਕੇ ਆਪਣੀਆਂ ਕਾਰਪੋਰੇਟ ਨੂੰ ਫਾਇਦਾ ਦੇ ਕੇ ਟੈਕਸ ਬੈਨੀਫਿਟ ਦੇ ਕੇ ਕਹਿ ਦਿੰਦੇ ਅਸੀਂ ਰਿਫੋਰਮ ਕਰਤਾ ਜੀ ਅਸੀਂ ਤਾਂ ਜੀ ਰਿਫੋਰਮ ਕਰ ਰਹੇ ਹਾਂ ਇਹਦੇ ਨਾਲ ਇੰਡਸਟਰੀ ਖੁੱਲੂ ਇਹਨਾਂ ਇਹ ਖੁੱਲੂ ਇਹਨਾਂ ਖੁੱਲੂ ਰਿਫੋਰਮ ਦੇ ਮੁਖੌਟੇ ਦੇ ਪਿੱਛੇ ਇਹ ਦੋ ਲੋਕਾਂ ਨੂੰ ਪੂਰੇ ਦੇਸ਼ ਨੂੰ ਸੱਪਣ ਲੱਗੇ ਨੇ ਮੈਨੂਫੈਕਚਰਿੰਗ ਹੋ ਗਿਆ ਸਾਡੀ ਸਰਵਿਸਿਜ਼ ਹੋ ਗਿਆ ਇਹ ਤਾਂ ਪਹਿਲੀ ਕਬਜ਼ਾ ਕਰ ਲਿਆ ਇਹਨਾਂ ਨੇ ਹੁਣ ਖੇਤੀ ਹੁਣ ਕਹਿੰਦੇ ਇਹਨੂੰ ਖੇਤੀ ਨੂੰ ਕਬਜ਼ਾ ਕਰ ਤੁਸੀਂ ਇਹ ਦੇਖੋ ਕਬਜ਼ਾ ਇਹ ਕਰਨ ਦਾ ਐਡੀ ਇੰਤਹਾ ਹੋ ਗਈ ਵੀ ਮੀਡੀਆ ਵੀ ਇਹਨਾਂ ਦੇ ਹੱਥ 'ਚ ਦਿੱਤਾ ਧਿਆਨ ਨਾਲ ਦੇਖੋ ਤੇ ਰਿਲਾਇੰਸ 70% ਮੀਡੀਆ ਵੀ ਕੰਟਰੋਲ ਕਰਦਾ ਜੀ ਮਤਲਬ ਸਰਕਾਰ ਰਬੜ ਦਾ ਗੁੱਡਾ ਬਣ ਗਈ ਦੇਖਿਆ ਨਾ ਜਵਾਕ ਛੱਡ ਦਿੰਦਾ ਇੱਥੇ ਨਿੱਕੀ ਜਿਹੀ ਕੁੜੀ ਖੇਡਦੀ ਉਹ ਰਬੜ ਦੇ ਗੁੱਡੇ ਨੂੰ ਐਂ ਚਾਬੀ ਦਿੰਦੀ ਉਹ ਕਰਦਾ ਰਹਿੰਦਾ ਆਹ ਸਰਕਾਰਾਂ ਕਿਉਂ ਗੱਲ ਠੀਕ ਹੈ ਨਾ ਕਿ ਨਹੀਂ ਗੱਲ ਕਠਪੁਤਲੀਆਂ ਬਣ ਗਈਆਂ ਸਰਕਾਰਾਂ ਕਠਪੁਤਲੀਆਂ ਬਣ ਗਈਆਂ ਨੀਤੀਆਂ ਇਹ ਬਣਾਉਂਦੇ ਨੇ ਨੀਤੀਆਂ ਆਪਣੇ ਆਪਦੇ ਖਾਤਰ ਬਣਾਉਂਦੇ ਨੇ ਤੇ 90% ਆਬਾਦੀ ਰੋਲ ਦਿੰਦੇ ਆ। ਮੈਂ ਨਾ ਨੈਸ਼ਨਲ ਡਿਬੇਟ ਕਰਾਉਣ ਮੈਂ ਜਾਂਦਾ ਉੱਥੇ ਨੈਸ਼ਨਲ ਡਿਬੇਟ ਕਰਾਉਣ ਸਾਰੇ ਹਿੰਦੁਸਤਾਨ ਦੇ ਸਾਹਮਣੇ ਜਿਵੇਂ ਅਮਰੀਕਾ 'ਚ ਹੁੰਦਾ ਟੀਵੀ ਦੇ ਉੱਤੇ ਪਾ ਦੇਣ ਤੇ ਕਹਿਣ ਵੀ ਇਹਨਾਂ ਦਾ ਜਿਹੜਾ ਲੋਕਾਂ ਦਾ ਕਮਾਇਆ ਹੋਇਆ ਪੈਸਾ ਇਹਨਾਂ ਨੂੰ ਟੈਕਸਾਂ 'ਚ ਦਿੱਤਾ ਹੋਇਆ ਉਹ 90% 99% ਆਬਾਦੀ ਨੂੰ ਜਾਂਦਾ ਜਾਂ ਦੋ ਅੰਬਾਨੀਆਂ ਅਤੇ ਅਡਾਨੀਆਂ ਨੂੰ ਜਾਂਦਾ ਤੇ ਜੇ ਮੈਂ ਹਾਰ ਗਿਆ ਤੇ ਨੀਵੇਂ ਥਾਵੇਂ ਪਾਇਓ ਇਹ ਤੇ ਇਹਨਾਂ ਦੇ ਹਾਲ ਨੇ ਮਤਲਬ ਇੱਕ ਦੋ ਬੰਦਿਆਂ ਨੂੰ ਫਾਇਦੇ ਦੇਣ ਲਈ ਇਹ ਸਾਰੀ ਸਾਡੀ ਕਿਸਾਨੀ ਮਾਰ ਰਹੇ ਆ। ਦੇਖੋ ਬਜ਼ੁਰਗਾਂ ਨੇ ਗੱਲ ਜਿਹੜੀ ਕਹੀ ਉਹ ਐਡੀ ਜ਼ਬਰਦਸਤ ਗੱਲ ਹੈ ਵੀ ਅੱਜ ਸਾਡਾ ਇੱਕ ਹੈ ਇਸ ਕਰਕੇ ਸਾਨੂੰ ਨੀਵਾਂ ਨਹੀਂ ਕਰ ਸਕਦੇ ਠੀਕ ਤੇ ਜੇ ਕਿਤੇ ਇਹ ਅਸੀਂ ਗਲਾ ਫੜ ਦਿੰਦੇ ਸ਼ੇਰ ਦੇ ਗਲ 'ਚ ਹਿਰਨਾ ਆਉਂਦਾ ਨਾ ਜਦੋਂ ਐਂ ਕਰਕੇ ਉਹ ਫਿਰ ਸਾਹ ਛੱਡ ਕੇ ਹੀ ਜਾਂਦਾ ਗੱਲ ਨੂੰ ਸਮਝ ਲਓ ਤੇ ਜੇ ਕਿਤੇ ਉਹ ਛੁੱਟ ਗਿਆ ਅੱਜ ਤੇ ਫਿਰ ਸਾਡਾ ਅਸਤਿਤਵ ਨਾਸ਼ ਹੋ ਜਾਊਗਾ। ਹਾਂ ਇਸ ਕਰਕੇ ਦੁਆਬੇ ਵਾਲਿਓ ਦਮ ਭਰੋ ਤੇ ਜਰਾ ਕਿੰਨੇ ਕੁ ਬੰਦੇ ਗਏ ਇੱਥੋਂ ਸਵਾਮੀ ਰੱਖਿਆ ਮਹਿਲ ਮਹੀਨਾ ਖੋਰ ਚੱਲ ਲੈਣ ਤੋਂ ਜਰਾ ਦੇਖਿਓ ਸੀ ਇਹ ਕੌਮ ਨੀ ਬੜੀ ਸਿਰੜੀ ਕੌਮ ਹੈ ਮੇਰੀ ਗੱਲ ਨੂੰ ਸੁਣੋ ਪਾਸੇ ਸਾਂਭਿਆ ਨੀ ਜਾਂਦਾ ਪਰ ਜੇ ਕਦੇ ਖੋਹ ਨੂੰ ਲਿਆਉਣ ਨੂੰ ਕਹਿਣਾ ਤਾਜ ਮਹਿਲ ਵੀ ਲਿਆਉਣ ਇਹ ਤੁਸੀਂ ਭੁੱਲ ਜਾਓ ਇਹ ਦੱਬਦੇ ਨੀ ਨੜਿਨਵੇਂ ਪਰਸੈਂਟ ਇੱਕ ਪਾਸੇ ਹੈ ਤੇ ਉਹ ਅੱਧਾ ਪਰਸੈਂਟ ਇੱਕ ਪਾਸੇ।
ਹੁਣ ਤੁਸੀਂ ਇਹ ਵੇਖੋ ਕਿ ਸਰਕਾਰਾਂ ਲੋਕਾਂ ਦੀਆਂ ਹੁੰਦੀਆਂ ਇਹ ਸਾਡੇ ਭਾਜੀ ਇਹ ਜਿਹੜਾ ਸਾਡਾ ਕਨਸਟੀਟਿਊਸ਼ਨ ਹੈ ਨਾ ਸੰਵਿਧਾਨ ਦੇਖੋ ਲੋਕਾਂ ਦੀ ਹਰੇਕ ਧਰਮ ਦੀ ਕੋਈ ਨਾ ਕੋਈ ਐਸੀ ਧਰਮ ਗ੍ਰੰਥ ਹੈ ਜਿਹੜਾ ਉਹਨੂੰ ਸੇਧ ਦਿੰਦਾ ਭਗਵਤ ਗੀਤਾ ਜੀ ਨੇ ਗੁਰੂ ਗ੍ਰੰਥ ਸਾਹਿਬ ਹੈ ਜੀ ਕੁਰਾਨ ਸ਼ਰੀਫ ਇਹ ਸਾਰੀਆਂ ਸੇਧ ਦਿੰਦੀਆਂ ਲੇਕਿਨ ਰਾਜਨੀਤਿਕ ਬੰਦਿਆਂ ਦਾ ਵੀ ਇੱਕ ਧਰਮ ਗ੍ਰੰਥ ਹੈ ਉਹ ਹੈ ਸੰਵਿਧਾਨ ਇਹ ਸੰਵਿਧਾਨ ਦੀ ਲੜਾਈ ਹੈ ਤੇ ਜਿਹੜੇ ਰਾਜਨੀਤਿਕ ਲੋਕ ਸੰਵਿਧਾਨ ਦੀ ਲੜਾਈ ਦੇ ਵਿੱਚ ਸੱਚੇ ਸੁੱਚੇ ਆ ਉਹ ਤੇ ਆ ਕੇ ਸੱਥਾਂ 'ਚ ਬਹਿ ਜਾਂਦੇ ਆ ਬਾਕੀ ਕਿਸੇ ਨੇ ਵੜਨ ਨਹੀਂ ਦੇਣਾ ਮੈਂ ਤੁਸੀਂ ਲਿਖ ਕੇ ਦੇ ਦੇਣਾ ਅੱਜ ਕਿਸੇ ਨੇ ਵੜਨ ਨਹੀਂ ਦੇਣਾ ਇਹ ਰਾਜਨੀਤੀ ਬਦਲ ਜਾਣੀ ਹੈ ਤੁਸੀਂ ਇਹ ਗਰੰਟੀ ਲੈ ਲਓ ਇਹ ਇਹ ਇਹਦੀ ਜਿੱਤ ਦੇ ਨਾਲ ਜੇ ਇਹ 99% ਲੱਗਦਾ ਮੈਨੂੰ ਬਾਕੀ ਰੱਬ ਦੇ ਹੱਥ ਹੁੰਦਾ ਵਾਹਿਗੁਰੂ ਸੱਚੇ ਪਾਤਸ਼ਾਹ ਸਾਹਿਬ ਹੱਥ ਵਢਾਈਆਂ ਜਿਸ ਭਾਵੇਂ ਦਿਸਦੇ ਪਰ ਰਾਜਨੀਤੀ ਬਦਲਣ ਦੇ ਲਈ ਇਹ ਬਦਲਾਵ ਲਿਆਉਣ ਦੇ ਲਈ ਇਹ ਇਨਕਲਾਬ ਜ਼ਰੂਰੀ ਸੀ ਅਤੇ ਅੱਜ ਤੁਹਾਡੇ ਕੋਲ ਆਇਆ ਬਹੁਤ ਵਧੀਆ ਦਿਲ ਖੁਸ਼ ਹੋ ਗਿਆ ਜਿੱਤ ਕੇ ਅਸੀਂ ਤੁਹਾਡੀ ਝੋਲੀ ਵੀ ਦੇਖਣੀ ਜਿਹੜੀ ਤੁਸੀਂ ਅੱਡੀ ਸੀ ਅੱਛਾ ਦੇਖੋ ਇੱਕ ਗੱਲ ਸੁਣੋ ਹਾਂਜੀ ਮੈਂ ਆਪਣੀ ਸਾਰੀ ਜ਼ਿੰਦਗੀ 'ਚ ਇੱਕ ਗੱਲ ਮੰਨੀ ਕਿ ਬਿਨ ਮੰਗੇ ਮੋਤੀ ਮਿਲਦੇ ਆ ਮੰਗ ਕੇ ਭੀਖ ਨਹੀਂ ਮਿਲਦੀ ਬਿਲਕੁਲ ਸਹੀ ਹੈ ਬਿਲਕੁਲ ਲੇਕਿਨ ਮੈਨੂੰ ਇਸ ਗੱਲ ਦਾ ਫਖਰ ਹੈ ਕਿ ਮੈਂ ਗੁਰੂ ਦੇ ਇਨਸਾਫ਼ ਦੇ ਲਈ ਆਪਣੀ ਝੋਲੀ ਅੱਡੀ ਇਸ ਗੱਲ ਦਾ ਫਖਰ ਹੈ ਅਸੀਂ ਝੋਲੀ 'ਚ ਵੇਖਣਾ ਵੀ ਪਈ ਖੈਰ ਕਿ ਨਹੀਂ ਪਈ ਜੇ ਨਹੀਂ ਪਈ ਤਾਂ ਅਸੀਂ ਤੁਹਾਡੇ ਨਾਲ ਖੜੇ ਖੈਰ ਆਪਾਂ ਲੈਣੀ ਹੈ ਇਹ ਵੀ ਗੱਲ ਦੀ ਹੈ ਦੁਨੀਆ ਮੰਨੇ ਜ਼ੋਰਾਂ ਨੂੰ ਕੋਈ ਨਾ ਮੰਨੇ ਕਮਜ਼ੋਰਾਂ ਇਹ ਤੇ ਗੁਰੂ ਸਾਹਿਬ ਨੇ ਹੀ ਮਿਹਰ ਕਰਦੇ ਸੋ ਮਿੱਤਰ ਪਿਆਰਿਓ ਬਹੁਤ ਵਧੀਆ ਦਿਲ ਖੁਸ਼ ਹੋ ਗਿਆ ਬਜ਼ੁਰਗਾਂ ਦਾ ਆਸ਼ੀਰਵਾਦ ਲਿਆ ਮੈਂ ਬਜ਼ੁਰਗ ਹੋਣੇ ਆਏ ਲੱਗ ਕਰੀ ਪੈਣਾ ਬਜ਼ੁਰਗੋ ਆਸ਼ੀਰਵਾਦ ਦਿਓ ਸਾਨੂੰ ਦੱਸੇ ਡੇਟ ਹੈ ਨਾ ਫਿਰ ਅਸੀਂ ਤੇ ਆਪ ਜਾਣ ਨੂੰ ਤਿਆਰ ਨਹੀਂ ਪਰ ਹੁਣ ਅਸੀਂ ਜਾਣ ਵਾਲੇ ਨਹੀਂ ਨਾ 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 ਤੁਸੀਂ ਆਸ਼ੀਰਵਾਦ ਹੀ ਦਿਆ ਕਰੋ ਆਸ਼ੀਰਵਾਦ ਹੀ ਬੜਾ ਆਸ਼ੀਰਵਾਦ ਲਓ ਫਿਰ ਰਵਾਨਗੀ ਕਰੀਏ ਇਜਾਜ਼ਤ ਹੈ ਬਹੁਤ ਵਧੀਆ ਗੱਲ ਹੈ ਜੀ ਤੁਹਾਡੀ ਆਵਾਜ਼ ਹੀ ਰੱਬ ਦੀ ਆਵਾਜ਼ ਜਦੋਂ ਤੁਸੀਂ ਜਾ ਕੇ ਚਾਹ ਦੀਆਂ ਦੁਕਾਨਾਂ ਤੇ ਗੱਲਾਂ ਕਰੋਗੇ ਇਹ ਫੈਲੂ ਕਿਸਾਨ ਜਿਹੜਾ ਹਰ ਇੱਕ ਨੂੰ ਰੋਟੀ ਦਿੰਦਾ ਉਹ ਧੱਕੇ ਖਾਣ ਡਿਆ ਅੱਜ ਫੇਰ ਸਰਕਾਰਾਂ ਤੇ ਜੂ ਕਿਉਂ ਨਹੀਂ ਸਰਦ ਅੱਤ ਖੁਦਾ ਦਾ ਵੈਰ ਜਦੋਂ ਇਹ ਰੱਬ ਦੀ ਕੁਰਲਾਈ ਆਵਾਜ਼ ਜਿਹੜੀ ਇਹ ਨਿਕਲਦੀ ਹੈ ਨਾ ਮੂਵਮੈਂਟ ਜਦੋਂ ਇਹ ਨਿਕਲੀ ਹੈ ਤੇ ਰੱਬ ਸੁਣੂਗਾ ਇਹ ਵਾਹਿਗੁਰੂ ਨੇ ਨੇਪਰੇ ਚਾੜ ਦੇਣਾ ਤੁਸੀਂ ਬੋਲੇ ਸੋਨੇਹਾ ਖਾਲਸ ਗੱਲਾਂ ਕੀਤੀਆਂ ਆਪਾਂ ਤਾਂ ਹੀ ਤੇ ਖਾਲਸੇ ਵੱਜਦੇ ਹਾਂ ਚੰਗਾ ਭਾਜੀ ਚੰਗਾ ਜੀ ਮਿੱਤਰ ਪਿਆਰਿਓ ਚਾਹ ਗਿਆ ਜੀ ਮੈਂ ਕਿਹਾ ਚਾਹ ਵੀ ਪੀਵਾਂਗੇ ਸਲੂਕਾ ਲਾ ਕੇ ਤਾਂ ਠੰਡ ਬੜੀ ਹੈ ਕਲੱਬ ਜਾਂਦਾ ਕੀ ਹਾਲ ਚਾਲ ਨੇ ਹੋਰ ਵਾਹ ਕਿਆ ਬਾਤ ਹੈ ਤੇਰੀ ਪਰਸਨੈਲਿਟੀ ਦੇਖ ਕੇ ਖੁਸ਼ ਹੋ ਗਿਆ ਵਿਆਹ ਆਇਆ ਨਹੀਂ ਜੀ ਨਹੀਂ ਤਾਂ ਹੀ ਪੁੱਛਾ ਖੜੀਆਂ ਬਹੁਤ ਦਿਲ ਖੁਸ਼ ਹੋ ਗਿਆ ਚੰਗਾ ਜੀ ਥੈਂਕ ਯੂ ਚੰਗਾ ਭਾਜੀ ਬਦਾਮ ਖਾਣਾ ਓਏ ਖਾਣਾ ਚੰਗਾ ਭਾ ਚੰਗਾ ਕਹਿ ਭੈਣ ਸਤਿ ਸ਼੍ਰੀ ਅਕਾਲ